ਦਿਨ ਬਦਲਦੇ ਆ, ਮੰਨਦੇ ਹੋ? ਹਾਂਜੀ, ਦਿਨ ਬਦਲਦੇ ਆ। ਜੇ ਨੀਤ ਸੱਚੀ ਆ, ਹੌਸਲਾ, ਨੀਤ ਸੱਚੀ ਆ, ਚੰਗਾ ਕੰਮ ਕਰ ਰਹੇ ਆ ਤਾਂ ਦਿਨ ਬਦਲਦੇ ਆ। ਜੇ ਹੁਣ ਮਾੜਾ ਕੰਮ ਕਰਾਂਗੇ ਫਿਰ ਤਾਂ ਕੀ ਬਦਲਣਾ। ਇੱਕ ਹੁੰਦਾ ਨਾ ਕਿ ਅਸੀਂ ਮਾੜੀ ਸੋਚ ਰੱਖ ਕੇ ਵੀ ਅੱਗੇ ਵਧਣਾ ਚਾਹੀਏ ਤਾਂ ਵੀ ਨਹੀਂ ਵੱਧ ਸਕਦੇ। ਮਾੜੀ ਸੋਚ ਆਪਾਂ ਕਿਸੇ ਬਾਰੇ ਮਾੜਾ ਸੋਚਾਂਗੇ ਵੀ ਯਾਰ ਉਹ ਆਪਣੇ ਨੂੰ ਉੱਤੋਂ ਦੀ ਜਾ ਰਿਹਾ ਹਨਾ, ਉਹ ਡਿੱਗ ਪਏ, ਉਹਨੂੰ ਐ ਹੋ ਜੇ, ਇਹ ਹੋ ਜੇ, ਉਹ। ਆਪਾਂ ਇਹ ਕਹਿਣਾ ਵੀ ਹਰੇਕ ਵਧੀਆ ਉੱਚਾ ਜਾਵੇ, ਸਮਕਾ ਦੀ ਆਪਾਂ ਨੂੰ ਵੀ ਨਾਲ ਖਿੱਚੂਗਾ ਕਦੇ ਨਾ।